ਵਿਆਹ ਦੀ ਸ਼ੁਰੂਆਤ ਕੱਲ੍ਹ ਦੀ ਹੋ ਗਈ ਸੀ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪੈਲਸ ਵਿੱਚ ਸ਼ਗਨ ਦੇ ਵਿਸ਼ੇ 'ਚ। ਹੁਣ ਵੇਖਦੇ ਹਾਂ ਸ਼ਗਨ ਮੈਂ ਵਿੱਚ ਝਲਕੀਆਂ ਜਿਹੜੀਆਂ ਵਿਖਾਉਣਾ ਵਿਆਹ ਦੀਆਂ। ਗਾਣੇ ਤੇ ਮੈਂ ਨਹੀਂ ਲਾ ਸਕਦਾ ਕਿਉਂਕਿ ਕਾਪੀਰਾਈਟ ਆ ਜਾਂਦਾ ਉਸੇ ਵੇਲੇ। ਤੇ ਇੱਦਾਂ ਦਾ ਕੋਈ ਪੈਲਸ ਦਾ अंदर चलो, अंदर जाकर ना करो ब्रेकफास्ट करो। चलो आओ भी आओ। कॉफी दे यार गल करते हैं ਤੁਹਾਡਾ ਮਿੱਤਰ ਖਾਸ ਆ ਗਿਆ। Okay. Video. Ah, video. Yeah.
ਇਹ ਵੀਡੀਓ ਹੈ ਜੀ ਆਪਣਾ ਪੈਲਸ ਜੀ ਵੈਸਟਰਨ ਪੈਲਸ ਜਲੰਧਰ ਰੋਡ ਅੰਮ੍ਰਿਤਸਰ। ਹੁਣ ਕੱਲ ਤੁਹਾਨੂੰ ਮਿਲਾਂਗੇ ਇੱਕ ਨਵੇਂ ਪੈਲਸ ਨਾਲ ਤੇ ਬਰਾਤ ਵਿੱਚ ਤੇ ਵਿੱਚੋਂ ਤੁਹਾਨੂੰ ਅੰਸ਼ ਕਰ ਲਾਂਗੇ। ਮੈਂ ਤੁਹਾਨੂੰ ਗਾਣੇ ਨਹੀਂ ਲਾ ਸਕਦਾ ਕਿਉਂਕਿ ਕਾਪੀਰਾਈਟ ਆ ਜਾਂਦਾ ਵਾ। ਗੱਡੀਆਂ ਹੋ ਗਈਆਂ ਜੀ ਲਾਈਨ ਅਪ, ਦੂਜਾ ਦਿਨ ਚੜ ਚੁੱਕਿਆ ਵਾ ਧੁੰਦ ਨਾਲ ਬੱਦਲ ਨਾਲ। ਤੇ ਆਹ ਸਾਹਮਣਾ ਘਰ ਆ ਜਿੱਥੇ ਆ ਵਿਆਹ। ਹੁਣ ਤੁਹਾਨੂੰ ਮਿਲਦੇ ਆ ਆਪਾਂ ਅੰਮ੍ਰਿਤਸਰ ਪੈਲਸ ਵਿੱਚ। ਹੁਣ ਜਿਵੇਂ ਤੁਸੀਂ ਵੇਖ ਲਿਆ ਜੀ ਗੱਡੀਆਂ ਤਿਆਰ ਆ, ਆਪਾਂ ਤਿਆਰ ਆ ਨਵਾਂ ਦੇਣੇ ਆ। ਹੁਣ ਇਹ ਧਾਰੀਵਾਲ ਆ ਪੰਜਾਬ ਦਾ ਸ਼ਹਿਰ, ਜ਼ਿਲ੍ਹਾ ਗੁਰਦਾਸਪੁਰ। ਜਾਵਾਂਗੇ ਅੰਮ੍ਰਿਤਸਰ, ਲਗਭਗ 60 ਕਿਲੋਮੀਟਰ ਦੇ ਪਿੰਡ ਦੇ ਪੈਲਸ ਆ ਤੇ ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਵੀ ਕਿਹੜਾ ਪੈਲਸ ਆ ਤੇ ਕਿੱਥੇ ਆ। ਫਤਿਹਗੜ੍ਹ ਚੂੜੀਆਂ ਰੋਡ ਤੇ ਆ, ਰੋਡ ਤੇ ਜਾਂਦਿਆਂ ਵਾ ਫਤਿਹਗੜ੍ਹ ਚੂੜੀਆਂ ਜਿਹੜਾ ਰਾਹ ਮੁੜਦਾ ਵਾ ਅੰਮ੍ਰਿਤਸਰ ਮੈਟਰੋ ਟਾਰੀ ਰੋਡ ਤੇ, ਉੱਥੇ ਆ ਮੈਟਰੋ ਦੇ ਨੇੜੇ ਤੇੜੇ। ਤੁਹਾਨੂੰ ਮਿਲਦੇ ਆ ਆਪਾਂ ਉੱਥੇ ਡਾਇਰੈਕਟ। ਲੋ ਜੀ ਪੈਲਸ ਦੀ ਵਿਲੱਖਣ ਗੱਲ ਆ ਵੀ ਰੈੱਡ ਵੈਲਟ ਪਾਰਕਿੰਗ, ਇਹ ਤੁਹਾਡੀ ਗੱਡੀ ਆਪੇ ਪਾਰਕ ਕਰਨੀ ਹੈ, ਚਾਬੀ ਕੋਲ ਰੱਖਣੀ ਹੈ। ਪਰਚੀ ਵਿਖਾਓ ਤੇ ਚਾਬੀ ਲਓ। ਹੈਂ ਆਵੇ ਕੀ ਗੱਲ ਦੇਖੋ, ਦੱਸੋ ਕਿ ਕਿਸੇ ਵੀ ਟੇਬਲ ਤੇ ਇਦਾਂ ਦਾ ਸਮਾਨ ਹੈਗਾ। ਅਬੀ ਤਾਂ ਨਹੀਂ ਕੀ ਗਿਆ, ਉੱਥੇ ਰੱਖ ਕੇ ਲੱਗਿਆ ਵਾ। ਇਹ ਕਿੰਨੇ ਆਪਾਂ ਭਾਈ ਕੈਂਪਾ ਜੀ ਨੂੰ ਮੈਂ ਗੱਲ ਕਰਨ ਡਿਆ ਸੀ ਵੀ ਤੂੰ ਵਿਆਹ ਵੇਖੇ ਹੋਣੇ ਜਿਹੜੇ ਕੈਨੇਡਾ ਵਾਲੇ ਮੁੰਡੇ ਹੁੰਦੇ ਆ, ਅਮਰੀਕਾ ਦੇ ਮੁੰਡੇ ਹੁੰਦੇ ਆ, ਜਿਹੜੇ ਹੁੰਦੇ ਆ
ਵਿਆਹ ਹੋਣੇ ਹੁੰਦੇ ਆ, ਪਰ ਕਦੀ ਇਹ ਨਹੀਂ ਵੇਖਿਆ ਵੀ ਉੱਥੋਂ ਦਾ ਰੈਜ਼ੀਡੈਂਸ ਬੰਦਾ ਜਿੱਦਾਂ ਅੰਗਰੇਜ਼ ਆ ਉਹ ਵੀ ਨਾਲ ਹੀ ਆ ਜਾਣ। ਇੱਥੇ ਵਿੱਚ ਜਰਮਨੀ ਦੇ ਮੁੰਡੇ ਦਾ ਵਿਆਹ ਵਾ, ਜਰਮਨੀ ਦਾ ਏਰੀਆ ਦਾ ਪੱਕਾ, ਤੇ ਘੱਟੋ ਘੱਟ 6-7 ਅੰਗਰੇਜ਼ ਆਏ ਆ ਜਿਹੜੇ ਉੱਥੋਂ ਜਰਮਨੀ ਆਏ ਆ। ਸਗਨ ਵੀ ਅਟੈਂਡ ਕੀਤਾ ਅਗਲੇ ਨੇ ਤੇ ਬਰਾਤ ਵੀ ਅਟੈਂਡ ਕਰਨ ਦੇ ਆ। ਇਹਦਾ ਮਤਲਬ ਵੀ ਇਹਨਾਂ ਦਾ ਜਿਹੜਾ ਪ੍ਰੇਮ ਹੈ ਉਹ ਬਹੁਤ ਜ਼ਿਆਦਾ ਵੱਜਿਆ ਵਾ। ਸਹੀ ਹੈ ਨਾ, ਹੈ ਕਿ ਨਹੀਂ ਗੱਲ? ਹੁਣ ਜੇ ਸਾਨੂੰ ਮਿਲੇ ਅੰਗਰੇਜ਼ ਤੇ ਫਿਰ ਉਹਨਾਂ ਨੂੰ ਪੁੱਛਾਂਗੇ ਭਲਾ ਵੀ ਇੱਦਾਂ ਦਾ ਅਸੀਂ ਕਦੀ ਵੇਖਿਆ ਨਹੀਂ ਵੀ ਉੱਥੋਂ ਦੇ ਬੰਦੇ ਵੀ ਨਾਲ ਹੀ ਆ ਜਾਣ। ਤੇ ਇਹ ਆਏ ਆ ਤੇ 3-4 ਦਿਨ ਹੋ ਗਏ ਆ, ਨਹੀਂ ਤਾਂ ਕਿਸੇ ਕੋਲ ਟਾਈਮ ਹੀ ਨਹੀਂ, ਪੁੱਛਣਾ ਚਾਹੀਦਾ ਵੀ ਕਿਸੇ ਕੋਲ ਟਾਈਮ ਹੀ ਨਹੀਂ। ਸਹੀ ਇਹਦੇ ਜੇ ਗੱਲ ਬਣਦੀ ਆ ਤੇ ਬਾਹਰ ਅੰਦਰ ਗਾਣੇ ਆ, ਗਾਣੇ ਤੋਂ ਬਗੈਰ ਜੇ ਸਮਾਂ ਬਣਿਆ ਤੇ ਜ਼ਰੂਰ ਪੁੱਛਾਂਗੇ ਤੇ ਤੁਹਾਨੂੰ ਵੀ ਦੱਸਾਂਗੇ। ਵੱਜਣ ਲੱਗ ਪਈ, ਧੂੜ ਧਾੜ ਜੀ, ਧੁੰਦ ਪੈਣ ਲੱਗ ਪਈ ਮਾੜੀ ਮੋਟੀ। ਸਾਡੀ ਵਾਪਸੀ ਸ਼ੁਰੂ ਹੋ ਗਈ ਹੈ ਜੀ, ਹੁਣ ਇਹ ਸਮਾਪਤੀ ਆ। ਹੁਣ ਆਪਾਂ ਅੰਮ੍ਰਿਤਸਰ ਤੋਂ ਧਾਰੀਵਾਲ ਜਾ ਰਹੇ ਹਾਂ ਘਰ। ਤੇ ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਮਿਲਦਾ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਜਿੰਦਾ ਦਿਨ ਆਪਣੀ ਜ਼ਿੰਦਗੀ ਜਿਉਂਦੇ ਰਹੋ ਜੀ।